हाँ जी, स्वागत है जी। आप सब का पंजाबी मीच चैनल के उत्ते, सब वीर भैन बजुर्गों का बहुत बहुत स्वागत है। लेके हाजिर हाँ जी, हर रोज़ की तरह नवीं ताज़ी अपडेट्स शुरू करते हैं। 6 अक्तूबर कुछ खास खबर तो कुछ वीर के कमेंट भी सी, उन्होंने रिप्लाई भी असं करा। फलूसी लैके बहुत वीर के कमेंट आ रहे थे लगातार, सो फलूसी बारे अपडेट पहले कर देने। सो जी नवी फलूसी है जी, जी नवी अपडेट फलूसी बारे आई है, ये फलूसी बारे कोई नवी अपडेट तो आप नहीं कह सकते भी होनी आई है। ये पिछले सरकार कई महीनों पहले अपडेट आ गई थी भी 3 बार फलूसी जी खुलनी है, 23 खुलनी है, 24 खुलनी है, तो 25 खुलनी है। हूँ 2023 के जी इस साल का जोड़ा कोटा आया वह है 1,36,000 का, अगले साल का कोटा होना 1,51,000 का, तो 2025 का कोटा होना 1,65,000 का। यानी कि अगले साल पेपर जोड़े आ होर ज़्यादा निकलेंगे, तो उस तो अगले साल पेपर होर ज़्यादा निकलेंगे। सो कुल मिला के सरकार ने जोड़ा 3 साल का प्लैन बनाया होया आ, ये प्लैन में गजैता उपचाले दे विच 2 दिन पहला ही इन्होंने अपडेट किया, 3 अक्तूबर अपडेट कर दिता सर गजैता उपचाले दे विच, जिहड़ा कि DPCM सरकार वालों पब्लिश किया गया सर 27 सितंबर 2023 पिछले महीने। हुण इहदे विच सरकार ने जिहड़े आ जी मेन 3 इन्हां दे पॉइंट्स थे, इहदे विच पहले तो एक पॉइंट ये सीगा जिन्हें भी लोग इत्थे इटली विच आउंदे पए आ वो लीगल वे दे नाल आउण, क्योंकि इस वक्त लीगल इमीग्रेशन काफ़ी चलती पई इटली दे विच ते यूरोप दे विच, इस तो बड़ा परेशान है यूरोप भी ते इटली भी। इस चीज़ नूं रोकण दे वास्ते इन्होंने पेपर खोले है ताकि लीगल तौर पर लोग अपने पेपर अपलाई करन ते लोग इटली विच लीगल तरीके नाल एंटर करन। दूजे नंबर ते सरकार वालों एग्रीकल्चर की काफ़ी डिमांड है इटली दे विच, ते एग्रीकल्चर जिन्ने भी मालक है उन्हां वालों काफ़ी ज़्यादा रिक्वेस्ट कीते गए सी सरकार नूं वी सानूं बंदियां दी लोड़ आ, ते उन्हां विचों हले बहुते बंदे इत्थे इटली विच नहीं पहुंचे हैगे, सो उहदे वास्ते वी बंदे चाहीदे आ। ते तीजे नंबर ते इस बार सरकार ने फैमिलीज़ वास्ते तो होस्पिटल के वास्ते सैक्टर के भी बंद लोड़ पैनी है। बाकी इस जी फलूसी है जी 3 साल की खुलनी है, 23, 24, 25 जिन्हें भी बंदे लवोरो सुपर की ना तो उसका जो नाली सीजन वर्कल तो नॉन सीजनल वाली भी है, तो लवोरो ऑटोनोम जोड़े होंगे वो भी है। बाकी इस अलावा जो चेतादिनी जोड़े होर कंट्रिया रेंदे एस्टेरो रेंदे आ, वह भी इस इलाके इटली के एंटर करके अपने पेपर अपलाई करके आ सकते, यानी कि बाहरली कंट्रिया बंदे पेपर भर सकते हैं यूरोप विचों भी। बाकी जोड़े सैक्टर ऐसे है जी जिड़े कि नॉन सीजनल पेपर आ, उन्होंने काफ़ी ज़्यादा बंदा ट्रांसपोर्ट सैक्टर के चाहिए, ट्रांसपोर्ट के बहुत लौड़ है। दूजे नंबर पर एजिलीसी यानी कि साफ सफाई के सैक्टर भी बंदा चाहिए, बंद की लड़ है। तीजे नंबर पर टूरिस्ट के होटल के भी बंद की लड़ आ, मकैनिक भी लौड़ है, टैलीकम्यूनीकेशन की भी लड़ आ, एलीमेंटरी स्टोरों के भी एलीमेंटरी चीज़ों के भी जो खाण पीन समान है इन्हों भी लौड़ आ। बाकी कुछ लोगों की लौड़ जी जिथे जहाज समुद्री जहाज तैयार करते हैं उन्होंने लौड़ पैनी है। इस तुम अलावा बाकी जोड़े बस है जी, बसा के ड्राइवर जोड़े आ इन्हों की भी लौड़ आ, नाल दी नाल मच्छियां फड़न वाले बंद भी लौड़ आ। इस तुम अलावा जोड़ा कौंचा तोरी होंगे है जाने कि जोड़े हेयर ड्रेसर या होर इदा जिन्हें भी काम आ मेकअप का, इन्होंने भी लौड़ पैनी है सैक्टर भी। इस तुम अलावा कुछ जोड़े बिजली के बंदे आ इलैक्ट्रीशियन आ हैड्रोलिक्स जोड़ा काम जानते हैं उन्होंने भी लौड़ आ। ये जोड़े सारे सैक्टर वो है जी जिन्हों के नॉन सीजनल पेपर भरे जाएंगे इन। सो नॉन सीजनल जोड़े पेपर आ इन इस साल के कोटा 53,450 आ, अगले साल का कोटा होना है जी 61,950, तो उस तो अगले साल 2025 का कोटा होना 71,450 जी कि नॉन सीजनल वर्क के उत्ते इटली में एंट्री करेंगे अपने। इस तो बाद आता है सीजनल वर्क, सीजनल वर्क के टूरिस्ट सैक्टर आता है, तो होटल का सैक्टर आता है, तो नाल दी नाल एग्रीकल्चर जिहड़ा आ आउंदा आ। टूरिस्ट ये बंदे की ज़्यादा लोड़ है, 82,000 बंदा इस साल, 82,550 बंदा 23 दे विच एंटर कराना आ, 90,000 बंदा 2024 एंटर करना, 93,550 बंदा 2025 एंटर देनी है सरकार ने। कुल मिला के जी सरकार वालों तकरीबन 4.5 लाख बंदा, 4.5 लाख बंदा 3 सालों के सरकार ने उसकी एंट्री इतने इटली में करवानी है। बाकी इस तो अलावा जोड़ा ये गजैता उपचाले में जिस वक्त पब्लिश हो जाता तो उस तो कुछ समय बाद फिर जी फलूसी ओपन कर दी जाती है। हूँ तो सवाल यह भी होना भी फलूसी जोड़े देने दिन कितने हैं, तो किन्ने बजे टाइमिंग यदि क्लिक डे कितन की आ, जिदन जिदन ने पब्लिश किया जाता उस 60 दिन बाद जोड़ा है जी पहली फलूसी खुलनी है, 62 दिन बाद दूजी क्लिक डे बजना आ, फिर तीजा क्लिक डे बजना, 3 जे 3 क्लिक डे आ 2 दिसंबर तुम अज तो काउंट कर सकते हैं 60 दिन बाद, फिर 62 दिन बाद, फिर उस तो बाद जो तीजे नंबर वाली है 12 तरीक, 2 तरीक 2 दिसंबर 4 दिसंबर 12 दिसंबर, 3 दिन जोड़े सरकार वालों तय किए गए हैं।
ਜਿਨ੍ਹਾਂ ਵੀਰਾਂ ਨੇ ਖੇਤੀਬਾੜੀ ਦੇ ਪੇਪਰ ਅਪਲਾਈ ਕਰਨੇ ਐਗਰੀਕਲਚਰ ਸੈਕਟਰ ਦੇ ਵਿੱਚ, ਉਹਨਾਂ ਦੇ ਪੇਪਰ ਸਵੇਰ ਨੂੰ 9 ਵਜੇ 12 ਦਸੰਬਰ ਨੂੰ ਕਲਿੱਕੜੇ ਵੱਜਣਾ। ਇਸ ਤੋਂ ਇਲਾਵਾ ਜਿਹੜੇ ਸਾਲ ਵਾਲੇ ਆ ਉਹ 6 ਤਰੀਕ 6 ਦਸੰਬਰ ਨੂੰ ਓਪਨ ਹੋਣੇ ਆ। ਬਾਕੀ ਇਹ ਸਾਰਾ ਜਿਹੜਾ ਗਜ਼ੈਤਾ ਉਹ ਵਿਚਾਲੇ ਜਿਹੜੀ ਇਟਲੀ ਦੀ ਓਫੀਸ਼ੀਅਲ ਵੈਬਸਾਈਟ ਹੈਗੀ, ਉਹਦੇ ਉੱਤੇ ਸਾਰਾ ਕੁਝ ਪਬਲਿਸ਼ ਕਰ ਦਿੱਤਾ ਗਿਆ। ਸੋ ਤੁਸੀਂ ਜੇ ਆਪ ਵੀ ਚੈੱਕ ਕਰਨਾ ਹੋਵੇ ਤਾਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ, ਉਹਨਾਂ ਦੀ ਵੈਬਸਾਈਟ ਟਰਾਂਸਲੇਟ ਕਰਕੇ ਇੰਗਲਿਸ਼ ਦੇ ਵਿੱਚ ਤੁਹਾਨੂੰ ਪੂਰੀ ਇਨਫੋਰਮੇਸ਼ਨ ਸਾਹਮਣੇ ਨਿਕਲ ਕੇ ਆ ਜਾਣੀ ਆ। ਬਾਕੀ ਡਿਟੇਲ ਦੇ ਵਿੱਚ ਨਹੀਂ ਜਾਵਾਂ ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਤੁਸੀਂ ਜਿਹੜੇ ਕਮੈਂਟਸ ਵੀਰਾਂ ਦੇ ਉਹਨਾਂ ਦੇ ਰਿਪਲਾਈ ਜ਼ਰੂਰ ਕਰ ਦਿੰਦੇ ਹਾਂ ਇਹਦੇ ਵਿੱਚ। ਹੁਣ ਜਿਹੜੇ ਬਹੁਤੇ ਵੀਰ ਪੁੱਛ ਰਹੇ ਸੀ ਭਾਅ ਜੀ, ਅਸੀਂ ਜਿਹੜੇ ਸਾਡੇ ਪਹਿਲਾਂ ਪੇਪਰ ਭਰੇ ਹੋਏ ਆ 27 ਮਾਰਚ ਵਾਲੇ, ਉਹਦੇ ਨਿਕਲੇ ਨਹੀਂ ਹੈਗੇ, ਹੁਣ ਅਸੀਂ ਕੀ ਕਰੀਏ, ਦੁਬਾਰਾ ਪੇਪਰ ਭਰੀਏ ਜਾਂ ਨਾ ਭਰੀਏ? ਅਤੇ ਜੇਕਰ ਅਸੀਂ ਦੁਬਾਰਾ ਪੇਪਰ ਭਰਦੇ ਹਾਂ ਆਪਣੇ, ਸਾਡੇ ਪੇਪਰ ਕਿੰਨੇ ਪਰਸੈਂਟ ਚਾਂਸ ਆ ਵੀ ਨਿਕਲ ਜਾਣਗੇ ਇਸ ਵਾਰ? ਸੋ ਵੀਰੋ, ਚਾਂਸ ਬਾਰੇ ਕੋਈ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਵੀ ਚਾਂਸ ਹੈਗੇ ਜਾਂ ਨਹੀਂ ਹੈਗੇ। ਇਹ ਇੱਕ ਗੇਮ ਦੀ ਤਰੀਕੇ ਦੇ ਨਾਲ ਹੁੰਦੀ ਹੈ ਚਾਂਸ, ਪੇਪਰ ਤੁਹਾਡੇ ਨਿਕਲ ਵੀ ਸਕਦੇ, ਪੇਪਰ ਤੁਹਾਡੇ ਨਹੀਂ ਵੀ ਨਿਕਲ ਸਕਦੇ। ਸੋ ਇਸ ਕਰਕੇ ਤੁਸੀਂ ਆਪ ਦੇਖਣਾ ਤੁਸੀਂ ਪੇਪਰ ਭਰਨਾ ਚਾਹੁੰਦੇ ਹੋ ਜਾਂ ਨਹੀਂ ਭਰਨਾ ਚਾਹੁੰਦੇ ਹੋ। ਬਹੁਤੇ ਵੀਰਾਂ ਦੇ ਪੇਪਰ ਜਿਹੜੇ 27 ਮਾਰਚ ਵਾਲੇ ਪੇਪਰ ਨਿਕਲੇ ਆ, ਕਾਫੀ ਵੀਰ ਇੱਥੇ ਆਏ ਵੀ ਆ, ਕਈਆਂ ਦੇ ਨਹੀਂ ਵੀ ਨਿਕਲੇ ਹੈਗੇ। ਸੋ ਇਹ ਬਹੁਤ ਕੁਝ ਡਿਪੈਂਡ ਕਰਦਾ ਆ, ਇਹਦੇ ਵਿੱਚ ਕਾਫੀ ਹੱਦ ਤੱਕ ਬੰਦੀ ਕਿਸਮਤ ਵੀ ਡਿਪੈਂਡ ਕਰਦੀ ਪੇਪਰ ਨਿਕਲਦੇ ਜਾਂ ਨਹੀਂ, ਇੱਕ ਜੂਏ ਦੀ ਤਰ੍ਹਾਂ ਆ। ਬਾਕੀ ਇੱਥੇ ਆ ਕਿ ਜਿਹੜੀਆਂ ਪ੍ਰੋਬਲਮ ਸਾਹਮਣੇ ਫੇਸ ਕਰਨੀਆਂ ਪੈਂਦੀਆਂ ਕੁਝ ਕਾ ਕੇ, ਸਭ ਤੋਂ ਵੱਡੀ ਪ੍ਰੋਬਲਮ ਇੱਕ ਲੈਂਗੁਏਜ ਦੀ ਆਉਂਦੀ ਆ। ਬਾਹਰਲੇ ਲੋਕਾਂ ਨੂੰ ਜਿਹੜੇ ਨਵੇਂ ਆਉਂਦੇ ਆ, ਲੈਂਗੁਏਜ ਦੀ ਬਹੁਤ ਪ੍ਰੋਬਲਮ ਇੱਥੇ ਆਉਂਦੀ ਆ, ਪਰ ਹੌਲੀ ਹੌਲੀ ਤੁਸੀਂ ਡੀਲ ਕਰਨਾ ਸਿੱਖ ਜਾਂਦੇ ਉਹਦੇ ਨਾਲ, ਤਾਂ ਤੁਹਾਨੂੰ ਇਹ ਪ੍ਰੋਬਲਮ ਵੀ ਫਿਰ ਨੋਰਮਲ ਲੱਗਦੀ ਆ। ਇਸ ਤੋਂ ਇਲਾਵਾ ਬਾਕੀ ਜਿਨ੍ਹਾਂ ਦੇ ਪਾਸਪੋਰਟ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਕੋਈ ਵੀ ਐਸੀ ਪ੍ਰੋਬਲਮ ਹੈਗੀ ਆ, ਜਿਨ੍ਹਾਂ ਨੇ ਜਿਹੜੇ ਹੁਣ ਵੀਜ਼ੇ ਲਗਾਉਣਾ ਚਾਹੁੰਦੇ ਆ ਆਪਣੇ, ਤਾਂ ਉਹ ਆਪਣੇ ਸਾਰਾ ਕੰਮ ਰੈਡੀ ਕਰ ਲੈਣ, ਕਿਉਂਕਿ ਪੇਪਰ ਖੁੱਲ੍ਹ ਗਏ ਆ ਤਕਰੀਬਨ, ਅਤੇ ਡੇਟਾਂ ਤੁਹਾਨੂੰ ਆਪਾਂ ਦੱਸ ਦਿੱਤੀਆਂ। ਟਾਈਮਿੰਗ 9 ਵਜੇ ਦੀ ਆ ਸਵੇਰ ਦੇ, ਇਟਲੀ ਦੇ 9 ਵਜੇ ਦੀ ਆ, ਸੋ ਇੰਡੀਆ ਦੇ ਉਸ ਹਿਸਾਬ ਦੇ ਨਾਲ ਕਲਿੱਕੜੇ ਹੋਣਾ। ਅਤੇ ਜਿਹਨਾਂ ਵੀਰਾਂ ਨੇ ਪਿਛਲੀ ਵਾਰ ਰਹਿ ਗਏ ਸੀ 27 ਮਾਰਚ ਵਾਲੇ ਦਿਨ ਨਹੀਂ ਪੇਪਰ ਭਰੇ ਗਏ ਉਹਨਾਂ ਦੇ ਕੋਲੋਂ, ਹੁਣ ਚਾਂਸ ਹੈਗਾ ਦੁਬਾਰਾ ਦਸੰਬਰ ਮਹੀਨੇ ਵਿੱਚ ਪੇਪਰ ਖੁੱਲ੍ਹਣ ਜਾ ਰਹੇ ਆ। ਅਤੇ ਜਿਹਨਾਂ ਲੋਕਾਂ ਨੇ ਵੀ ਇੱਥੇ ਆਉਣ ਦੇ ਚਾਹਵਨ ਹੈਗੇ ਆ, ਉਹ ਆਪਣਾ ਲੱਕ ਜ਼ਰੂਰ ਅਜਮਾ ਸਕਦੇ ਆ, ਅਤੇ ਤੁਸੀਂ ਆਪਣੇ ਪੇਪਰ ਜ਼ਰੂਰ ਭਰ ਸਕਦੇ ਆ। ਅਤੇ ਕਿੰਨੇ ਕੁ ਵੀਰਾਂ ਨੇ ਪੇਪਰ ਭਰਨੇ ਆ ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ, ਕਿੰਨੇ ਵੀਰਾਂ ਨੇ ਪੇਪਰ ਪਹਿਲਾਂ ਭਰੇ ਆ ਜਾਂ ਨਵੇਂ ਜਿਹਨਾਂ ਨੇ ਭਰਨੇ ਆ। ਇਸ ਤੋਂ ਬਾਅਦ ਚੱਲਦੇ ਹਾਂ ਅਗਲੀ ਖਬਰ ਦੇ ਵਾਰ। ਅਗਲੀ ਖਬਰ ਆਪਣੀ ਆ ਰਹੀ ਹੈਗੀ ਆ ਇਟਲੀ ਦੇ ਵਿੱਚ, ਯੂਰਪ ਦੇ ਵਿੱਚ ਪੋਲੋਨੀਆ ਅਤੇ ਉਂਗਰੀਆ 2 ਕੰਟਰੀਜ਼ ਐਸੀਆਂ ਆ ਜਿਹੜੀਆਂ ਕਿ ਇਸ ਵਕਤ ਕਹਿ ਰਹੀਆਂ ਜੀ ਅਸੀਂ ਆਪਣੇ ਕੰਟਰੀ ਵਿੱਚ ਬਾਹਰਲੇ ਬੰਦੇ ਨਹੀਂ ਐਂਟਰ ਕਰਾਉਣੇ, ਜਦਕਿ ਪੂਰੇ ਯੂਰਪ ਇਹ ਕਹਿ ਰਿਹਾ ਹੈ ਜੀ ਜਿਹੜੇ ਬੰਦੇ ਹੁਣ ਇਟਲੀ ਵਿੱਚ ਐਂਟਰ ਕੀਤੇ ਹੋਏ ਇੰਨੇ ਜ਼ਿਆਦਾ, ਇਹਨਾਂ ਨੂੰ ਰੀਡਿਸਟ੍ਰੀਬਿਊਸ਼ਨ ਕਰ ਦਿੱਤੀ ਜਾਵੇ, ਹਰ ਕੰਟਰੀ ਵਿੱਚ ਬੰਦੇ ਭੇਜ ਦਿੱਤੇ ਜਾਣ ਥੋੜ੍ਹੇ ਥੋੜ੍ਹੇ, ਪਰ ਇਹ ਕੰਟਰੀਆਂ 'ਚ ਕਹਿ ਰਹੀਆਂ ਅਸੀਂ ਪੈਸੇ ਦੇਣ ਨੂੰ ਤਿਆਰ ਹਾਂ, ਜੁਰਮਾਨਾ ਭੁਗਤਣ ਨੂੰ ਤਿਆਰ ਹਾਂ, ਪਰ ਅਸੀਂ ਬਾਹਰਲੇ ਬੰਦੇ ਐਂਟਰ ਨਹੀਂ ਕਰਾਉਣੇ ਹੈਗੇ। ਅਤੇ ਇਹਨਾਂ ਵੱਲੋਂ ਇੱਕ ਲੈਟਰ ਵੀ ਲਿਖਿਆ ਗਿਆ ਆ, ਯੂਰਪੀਅਨ ਯੂਨੀਅਨ ਨੂੰ ਇੱਕ ਲੈਟਰ ਲਿਖਿਆ ਗਿਆ ਆ ਮਿਲੋਨੀ ਵੱਲੋਂ, ਅਤੇ ਇੰਗਲੈਂਡ ਦੇ ਜਿਹੜੇ ਮਿਨਿਸਟਰ ਰਿਸ਼ੀ ਸੁਨਕ ਉਹਨਾਂ ਦੇ ਵੱਲੋਂ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਜੀ ਜਿਹੜੇ ਅਸੀਂ ਜਿਹੜੇ ਲਗਾਤਾਰ ਕਿਸ਼ਤੀਆਂ ਰਾਹੀਂ ਲੋਕ ਇੱਥੇ ਐਂਟਰ ਕਰਦੇ ਪਏ, ਇਸ ਨੂੰ ਰੋਕਣ ਦੀ ਲੋੜ ਆ, ਸਾਨੂੰ ਇਹ ਚੀਜ਼ਾਂ ਬੰਦ ਕਰਨੀਆਂ ਪੈਣੀਆਂ ਯੂਰਪ ਵਾਸਤੇ ਜੇਕਰ ਅਸੀਂ ਆਪਣਾ ਫਿਊਚਰ ਦੇਖਣਾ ਆ। ਇਸ ਤੋਂ ਬਾਅਦ ਜਿਹੜਾ ਬੱਸ ਹਾਦਸਾ ਹੋਇਆ ਇਟਲੀ ਮੈਸਟਰ ਇਲਾਕੇ ਦੇ ਵਿੱਚ, ਜਿਹਦੇ ਵਿੱਚ 21-22 ਲੋਕਾਂ ਦੀ ਜਾਨ ਚਲੀ ਗਈ ਆ, ਹੁਣ ਸਾਹਮਣੇ ਨਿਕਲ ਕੇ ਆਇਆ ਜੀ ਜਿੱਥੋਂ ਬੱਸ ਥੱਲੇ ਡਿੱਗੀ ਹੈ, ਇਸ ਇਲਾਕੇ ਦੇ ਵਿੱਚ, ਇਸ ਹਿੱਸੇ ਦੇ ਵਿੱਚ ਜਿੱਥੋਂ ਬੱਸ ਥੱਲੇ ਆਈ ਆ, ਜਿਹੜੀ ਗਾਰਡ ਰੇਲ ਸੀਗੀ ਉੱਥੇ ਨਹੀਂ ਸੀਗੀ, 2 ਮੀਟਰ ਦੇ ਵਿੱਚ ਗਾਰਡ ਰੇਲ ਉੱਥੇ ਹੈ ਨਹੀਂ ਸੀ, ਕਿਉਂਕਿ 20 ਸਾਲ ਪਹਿਲਾਂ ਇੱਥੋਂ ਇੱਕ ਇਹਨਾਂ ਨੇ ਪੌੜੀ ਤਿਆਰ ਕਰਨੀ ਸੀਗੀ ਥੱਲੇ ਉਤਰਨ ਦੇ ਵਾਸਤੇ, ਜਦਕਿ ਉਹ ਕਦੀ ਪੌੜੀ ਤਿਆਰ ਕੀਤੀ ਨਹੀਂ ਗਈ, ਅਤੇ ਕਿਸੇ ਨੇ ਵੀ ਇੱਥੇ ਜਿਹੜੇ 2 ਮੀਟਰ ਦਾ ਹਿੱਸਾ ਸੀਗਾ ਉੱਥੇ ਦੁਬਾਰਾ ਗਾਰਡ ਰੇਲ ਲਾਈ ਨਹੀਂ, ਅਤੇ ਉਸੇ 2 ਮੀਟਰ ਦੀ ਜਗ੍ਹਾ ਦੇ ਵਿੱਚੋਂ ਜਿਹੜੀ ਬੱਸ ਆ ਥੱਲੇ ਡਿੱਗ ਪਈ ਹੈ। ਜੇਕਰ ਇੱਥੇ ਗਾਰਡ ਰੇਲ ਲੱਗੀ ਹੁੰਦੀ ਤਾਂ ਬੱਸ ਨੇ ਨਾਲ ਸਲਿੱਪ ਕਰ ਜਾਣਾ ਸੀਗਾ ਅਤੇ ਲੋਕਾਂ ਦੀ ਜਾਨ ਬਚਾ ਹੋ ਜਾਣੀ ਸੀ। ਸੋ ਇਹਨਾਂ ਚੀਜ਼ਾਂ ਦਾ ਧਿਆਨ ਪਹਿਲਾਂ ਰੱਖਣਾ ਚਾਹੀਦਾ ਹੈ, ਨਾ ਕਿ ਹਾਦਸੇ ਹੋਣ ਤੋਂ ਬਾਅਦ। ਇਸ ਤੋਂ ਬਾਅਦ ਜਿਹੜਾ ਕੁਛ ਸਮੇਂ ਪਹਿਲਾਂ ਇੱਕ ਹਾਦਸਾ ਹੋਇਆ ਸੀ ਇਟਲੀ ਵਿੱਚ, ਟ੍ਰੇਨ ਥੱਲੇ ਬੰਦੇ ਆ ਗਏ ਸੀ ਕਿੰਨੇ ਜ਼ਿਆਦਾ, ਉਸ ਵਿੱਚ ਹੁਣ ਜਿਹੜਾ ਬਲੈਕ ਬਾਕਸ ਲੱਗਾ ਹੁੰਦਾ ਉਹਦੇ ਵਿੱਚ ਪਤਾ ਲੱਗਾ ਜੀ ਵੀ ਜਿਸ ਵਕਤ ਟ੍ਰੇਨ ਆ ਰਹੀ ਸੀ, ਟ੍ਰੇਨ ਦੀ ਸਪੀਡ 160 ਦੀ ਸੀਗੀ, ਕਾਫੀ ਸਪੀਡ 'ਤੇ ਆ ਰਹੀ ਸੀ ਟ੍ਰੇਨ, ਅਤੇ ਜਿਹੜਾ ਸਮਾਫਰ ਸੀਗਾ ਉਹ ਵੀ ਹਰਿਆ ਸੀਗਾ। ਸੋ ਇਹ ਇੱਕ ਬਹੁਤ ਵੱਡੀ ਪ੍ਰੋਬਲਮ ਹੋਈ ਸੀ ਉਸ ਵਕਤ ਕ੍ਰੀਏਟ, ਗਲਤੀ ਹੋਈ ਸੀ ਸਾਰਿਆਂ ਦੇ ਕੋਲੋਂ, ਨਾ ਤਾਂ ਟ੍ਰੇਨ ਰੁਕੀ ਆ, ਨਾ ਟ੍ਰੇਨ ਨੂੰ ਕੋਈ ਇਸ਼ਾਰਾ ਦਿੱਤਾ ਗਿਆ ਵੀ ਲਾਈਨਾਂ ਦੇ ਉੱਤੇ ਬੰਦੇ ਕੰਮ ਕਰਦੇ ਆ, ਅਤੇ ਨਾ ਹੀ ਜਿਹੜਾ ਸਮਾਫਰ ਸੀਗਾ ਸਿਗਨਲਰ ਰੈੱਡ ਕੀਤਾ ਗਿਆ। ਇਸ ਤੋਂ ਬਾਅਦ ਜੀ ਬਾਕੀ ਹੈਗੀਆਂ ਜਿਹਦੀਆਂ ਕੁਝ ਨਵੀਆਂ ਤਾਜ਼ੀਆਂ ਅਪਡੇਟਸ, ਮਿਲਦੇ ਹਾਂ ਹੁਣ ਕੱਲ੍ਹ ਦੀਆਂ ਖਬਰਾਂ ਦੇ ਨਾਲ। ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ, ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ, ਅਤੇ ਬਾਕੀ ਵੀਰਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਇਨਫੋਰਮੇਸ਼ਨ ਸਾਰੀ ਮਿਲ ਜਾਇਆ ਕਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।